ਅੱਜ ਸਵੇਰੇ ਜਲੰਧਰ ਦੇ ਬੀਸਫ ਚੌਂਕ ਲਾਗੇ ਭਰਤੀ ਹੋਣ ਆਏ ਨੌਜਵਾਨਾਂ ਤੇ ਕੰਧ ਡਿੱਗ ਗਈ, ਜਿਸ ਕਾਰਨ 20 ਤੋਂ ਵੱਧ ਨੌਜਵਾਨ ਜ਼ਖਮੀ ਹੋ ਗਏ। ਜਾਣਕਾਰੀ ਮੁਤਾਬਕ ਬੀਤੀ ਰਾਤ ਤੋਂ ਹੀ ਇੰਡੀਅਨ ਏਅਰਫੋਰਸ ਦੇ ਵਿੱਚ ਭਰਤੀ ਵਾਸਤੇ ਟ੍ਰਾਇਲ ਦੇਣ ਲਈ ਨੌਜਵਾਨ ਇੱਥੇ ਜੁਟੇ ਹੋਏ ਸਨ। ਜਦਕਿ ਅੱਜ ਸਵੇਰੇ ਜਦੋਂ ਟ੍ਰਾਇਲ ਦਾ ਸਮਾਂ ਆਇਆ, ਉਸ ਵਕਤ ਨੌਜਵਾਨਾਂ ਦੀ ਭੀੜ ਜ਼ਿਆਦਾ ਹੋ ਗਈ ਅਤੇ ਇੱਕ ਖਸਤਾ ਹਾਲਤ ਦੀਵਾਰ ਵੀ ਹਾਈ ਵੋਲਟੇਜ ਤਾਰਾਂ ਦੀ ਚਪੇਟ 'ਚ ਆ ਗਈ, ਜਿਸ ਕਾਰਨ ਵੱਡੀ ਗਿਣਤੀ 'ਚ ਭਰਤੀ ਹੋਣ ਆਏ ਨੌਜਵਾਨ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਜਿੱਦਾਂ ਸਰ ਸਾਰੇ ਮੁੰਡੇ ਸਰ ਚਾਰ ਸਟੇਟਾਂ ਦੱਸ ਰਹੀਆਂ ਸਾਗੇ ਕੱਲ੍ਹ ਸਰ ਦੌੜ ਲਾਉਣ ਵਾਸਤੇ ਸਰ ਉੱਥੇ ਜਦੋਂ ਅਫੜ ਤਫੜੀ ਸਰ ਮਚੀ ਸਰ ਪੁਲਿਸ ਨੇ ਸਰ ਲਾਠੀ ਚਾਰਜ ਕੀਤਾ। ਅੱਛਾ, ਪੁਲਿਸ ਨੇ ਪਹਿਲਾਂ ਲਾਠੀ ਚਾਰਜ ਕੀਤਾ? ਹਾਂਜੀ, ਉਹਨਾਂ ਲਾਠੀ ਚਾਰਜ ਕੀਤਾ, ਜਿਸ ਕਾਰਨ ਸਰ ਬੱਚੇ ਅਫੜ ਤਫੜੀ ਕਰਕੇ ਸਰ ਉੱਪਰ ਸਾਡੇ ਆ ਗਏ ਅਤੇ ਉਹਨਾਂ ਨੇ ਇੱਕ ਦੋ ਵਾਰੀ ਆਏ ਜੈ ਧੱਕਾ ਲੱਗਿਆ, ਬਾਹਾਂ ਘਟਸੋਈਆਂ, ਫਿਰ ਕੁਛ ਨਹੀਂ ਹੋਇਆ। ਅਤੇ ਫਿਰ ਇੱਕ ਵਾਰ ਜਦੋਂ ਪਿੱਛੋਂ ਜ਼ੋਰ ਦੇ ਧੱਕਾ ਵੱਜਿਆ ਅਤੇ ਕੰਧ ਦਾ ਜਿਹੜਾ ਪ੍ਰੈਸ਼ਰ ਆ ਉਹ ਜ਼ੋਰ ਧੱਕਾ ਵੱਜਿਆ ਅਤੇ ਕੰਧ ਦਾ ਜਿਹੜਾ ਚਲਾਵਾ ਉਹ ਪਿੱਛੇ ਡਿੱਗੀ। ਬਈ ਆਪਣਾ ਜੀ ਉੱਥਾ ਐਂਟਰੀ ਹੋਈ 5:30 ਅਤੇ 6 ਵਜੇ ਦੇ ਵਿੱਚ ਵਿੱਚ ਦੀ, ਇਹ ਮੁੰਡੇ ਦਾ ਇਕੱਠ ਜ਼ਿਆਦਾ ਹੋ ਗਿਆ, ਉਹ 10,000 ਮੁੰਡਾ ਇਕੱਠਾ ਹੋ ਗਿਆ ਜੀ। ਉਹ ਫਿਰ ਉੱਥੇ ਕੰਧ ਦੇ ਉੱਪਰ ਤਾਂ ਇੱਕ ਤਾਂ ਤਾਰ ਜਾਂਦੀ ਤੀ, ਉੱਚ ਅਰਥ ਤਾ ਜੀ ਜਿਹੜੀ ਕੰਧ ਸੀ ਸ਼ਾਇਦ ਕੱਚੀ ਦੀ, ਪਿੱਛੇ ਤਾਂ ਪਹਿਲਾਂ ਗਿਰੀ ਨਹੀਂ, ਜਿੱਦੇ ਕੋਲ ਪੁੱਜੇ ਜਿੱਥੇ ਐਂਟਰੀ ਹੋਣੀ ਤੀ ਉਹ ਕੰਧ ਇੱਕਦਮ ਜਿੱਦਾਂ ਮੁੰਡੇ ਨਾਲ ਝੋਲ ਮਾਰੇ ਉਹ ਇੱਕਦਮ ਇੱਕ ਸਾਈਡ ਨੂੰ ਗਿਰ ਗਈ, ਉੱਪਰ ਤੇ ਤਾਰ ਗਿਰ ਗਈ। ਬਸ ਜੀ ਫਿਰ ਕਿਆ, ਜਿਹੜੇ ਜਿੰਨੇ ਮੁੰਡੇ ਥੱਲੇ ਤੇ ਉਹਨਾਂ ਸਾਰਿਆਂ ਕਰੰਟ ਲੱਗ ਗਿਆ। ਉਧਰ ਭਰਤੀ ਹੋਣ ਆਏ ਕੁਝ ਨੌਜਵਾਨਾਂ ਦਾ ਕੋਈ ਅਤਾ ਪਤਾ ਨਹੀਂ ਹੈ, ਜਿਨ੍ਹਾਂ ਨੂੰ ਉਹਨਾਂ ਦੇ ਮਾਪੇ ਲੱਭ ਰਹੇ ਨੇ ਪਰ ਉਹਨਾਂ ਨੂੰ ਕੋਈ ਸੁਰਾਗ ਨਹੀਂ ਮਿਲ ਰਿਹਾ। ਅਸੀਂ ਸਾਨੂੰ ਹਾਸਤੇ ਦਾ ਪਤਾ ਲੱਗਾ, ਅਸੀਂ ਉਸੇ ਵੇਲੇ ਆ ਗਏ। ਮੈਂ ਸਾਰਿਆਂ 4-5 ਗੇਟਾਂ 'ਤੇ ਘੁੰਮਦਾ ਰਿਹਾ ਪਰ ਮੈਨੂੰ ਕਿਸੇ ਦਾ ਵੀ ਪਤਾ ਨਹੀਂ ਹੈ। ਕਿਸੇ ਨੇ ਦੱਸਿਆ ਪ੍ਰਸ਼ਾਸਨ ਨੇ ਵੀ ਕੋਈ ਵੀ ਬੱਚਾ ਕਿੱਥੇ ਗਾਲ ਹੋਇਆ, ਕੀ ਗੱਲ ਹੋਈ ਆ, ਕੋਈ ਕਹਿੰਦਾ ਉਸ ਗੇਟ 'ਤੇ ਚਲ ਜਾ, ਕੋਈ ਕਹਿੰਦਾ ਉਸ ਗੇਟ 'ਤੇ ਚਲ ਜਾ, ਕੋਈ ਇੱਥੇ ਫੈਸਿਲਿਟੀ ਨਹੀਂ ਹੈਗੀ, ਕੋਈ ਪਾਣੀ ਪੀਣ ਦਾ ਨਹੀਂ। ਖਾਲਸਾ ਜਿਹੜੇ ਉਹਨਾਂ ਨੇ ਪਾਣੀ ਦਾ ਅਰੇਂਜਮੈਂਟ ਕੀਤਾ ਆ ਉਹ ਲੈ ਕੇ ਆਏ ਪਾਣੀ ਦਾ ਵੀ, ਇੱਥੇ ਬੱਚੇ ਘਾਇਲ ਹੋ ਕੇ ਡਿੱਗਣ ਡਏ ਹੋ ਆ, ਕੋਈ ਪ੍ਰਸ਼ਾਸਨ ਦੀ ਜ਼ਿੰਮੇਵਾਰ ਨਹੀਂ। ਹਰ ਗੇਟ 'ਤੇ ਪੁਲਿਸ ਵਾਲੇ 4-4 ਜਾਣੇ ਖੜ੍ਹੇ ਆ ਪਰ ਕੋਈ ਕਿਸੇ ਦਾ ਦੱਸਣ ਨਹੀਂ ਰਿਹਾ ਵੀ ਬੱਚੇ ਕਿੱਥੇ ਦਾਖਲ ਆ, ਇਹ ਵੀ ਨਹੀਂ ਪਤਾ ਹੈਗਾ। ਕਹਿਣਾ ਕੀ ਆ ਜੀ, ਬਸ ਇੱਥੇ 1/2 ਘੰਟਾ ਬੱਚੇ ਤੜਫਦੇ ਰਹੇ, ਕੋਈ ਨੇੜੇ ਆਇਆ ਨਹੀਂ ਉਹਨਾਂ ਦੇ। ਜਿਨ੍ਹਾਂ ਦੇ ਵਾਰਸ ਹੈਗੇ ਸੀ ਉਹਨਾਂ ਨੂੰ ਲੋਕ ਨੱਪਾ ਟੱਪਣ ਲੱਗ ਗਏ, ਦੂਜੇ ਵਿਚਾਰੇ ਉਵੇਂ ਤੜਫਦੇ ਰਹੇ। 1/2 ਘੰਟੇ 1.5 ਘੰਟੇ ਬਾਅਦ ਪੁਲਿਸ ਆਈ ਹੈ ਜਦੋਂ ਬੱਚੇ ਚੱਕ ਕੇ ਲੈ ਗਈ। ਇੱਥੇ ਨਹੀਂ, ਜੋ ਨੌਜਵਾਨ ਟ੍ਰਾਇਲ ਦੇਣ ਲਈ ਭਰਤੀ ਦਫ਼ਤਰ ਦੇ ਅੰਦਰ ਜਾ ਕੇ ਬਾਹਰ ਆਏ ਨੇ ਉਹ ਵੀ ਪ੍ਰਸ਼ਾਸਨ ਤੇ ਢਿੱਲੇ ਇੰਤਜ਼ਾਮਾਂ ਦਾ ਇਲਜ਼ਾਮ ਲਗਾ ਰਹੇ ਨੇ। ਤੇ ਸਵੇਰੇ ਆਏ ਸੀਗੇ ਸਰ ਜੀ, ਇਹ ਤਾਂ ਪਹਿਲਾਂ ਐਂਟਰੀ ਨਹੀਂ ਦਿੰਦੇ ਆ ਜੀ, ਫਿਰ ਜੇ ਐਂਟਰੀ ਦੇ ਵੀ ਦੇ ਇਹਨਾਂ ਦੀ ਅੰਦਰ ਫੋਰਮ ਨਹੀਂ ਦਿੰਦੇ ਆ ਜੀ, ਇੱਦਾਂ ਹੀ ਬਿਠਾਏ ਰੱਖਦੇ ਆ ਧੁੱਪੇ ਅਤੇ ਕਹਿੰਦੇ ਡੰਡੇ ਮਾਰਦੇ ਆ ਜੀ। ਮੁਸ਼ਕਿਲ ਤਾਂ ਜੇ ਇੱਕ ਅੱਧਾ ਦੇ ਵੀ ਦਿੰਦੇ ਆ ਜੀ ਫਿਰ ਕਹਿੰਦੇ ਤੁਹਾਡਾ ਸਿਰ ਪਾੜ ਦੇਣਾ ਜੀ, ਜਾਂ ਤਾਂ ਬਹਿ ਜਾਓ, ਜੇ ਬਹਿ ਜਾਈਏ ਸਰ ਜੀ ਤਾਂ ਫਿਰ ਕਦੀ ਫਾਰਮ ਹੀ ਨਹੀਂ ਦਿੰਦੇ 1/2 ਘੰਟਾ। ਅਤੇ ਬਾਅਦ 'ਚ ਸਰ ਜੀ ਲਾਈਨਾਂ 'ਚ ਡੰਡੇ ਇੱਦਾਂ ਮਾਰਨ ਦੇ ਸੀ, ਅੰਦਰ ਬੱਚੇ ਕੁੱਟਣ ਦੇ ਜਾ ਕੇ ਦੇਖ ਲਓ ਜੀ ਤੁਸੀਂ ਆਪ ਹੀ। ਅਤੇ ਬਾਅਦ 'ਚ ਨਾ ਸਰ ਜੀ ਪਾਣੀ ਆ ਉੱਥੇ ਨਾ ਕੁਛ ਆ, ਜੇ ਪਾਣੀ ਪੀਏ ਤਾਂ ਕਹਿੰਦੇ ਨਹੀਂ ਪਾਣੀ ਨਹੀਂ ਪੀਣਾ ਜੀ। ਅਤੇ ਸਿੱਖ ਭਾਈਆਂ ਨੇ ਅੰਦਰ ਲੰਗਰ ਲਾਇਆ ਜੀ, ਸ਼ੁਕਰ ਹੈ ਰੱਬ ਦਾ ਉਹਨਾਂ ਨੇ ਅੰਦਰ ਲਾਇਆ ਲੰਗਰ, ਤਾਂ ਜਾ ਕੇ ਭਾਈ ਥੋੜ੍ਹੇ ਬਹੁਤੇ ਪਾਣੀ ਪੂਣੀ ਪੀ ਰਹੇ ਆ, ਨਹੀਂ ਤਾਂ ਬਾਈ ਭੁੱਖੇ ਤਾਂ ਅੰਦਰ ਜਾਣ ਦਾ ਫਾਇਦਾ ਹੀ ਨਹੀਂ ਹੈਗਾ ਭਾਈ। ਸਰ ਅਸੀਂ ਸਵੇਰ ਦੇ ਆਏ ਹੋਏ ਹਾਂ 4:30 ਵਜੇ ਦੇ। ਪਹਿਲਾਂ ਤਾਂ ਇੱਥੇ ਸਰ ਬਹੁਤ ਰਸ਼ ਸੀਗਾ, ਕੋਈ ਪ੍ਰਸ਼ਾਸਨ ਵੱਲੋਂ ਕੋਈ ਇੰਤਜ਼ਾਮ ਨਹੀਂ ਸੀਗਾ, ਬੱਚਿਆਂ ਦੇ ਡੰਡੇ ਮਾਰੇ ਗਏ ਆ, ਸਾਰਿਆਂ ਨੂੰ ਬਹੁਤ ਤੰਗੀ ਆਈ ਆ। ਉਹ ਤੋਂ ਬਾਅਦ ਜੀ ਇੱਥੇ ਹਾਦਸਾ ਹੋਇਆ, ਖੰਭਾ ਗਿਰਿਆ, ਬੱਚੇ ਕਾਫੀ ਜ਼ਖਮੀ ਹੋਏ ਆ। ਉਹ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਗੱਡੀ 'ਚ ਲੈ ਗਏ ਆ, ਫਿਰ ਵੀ ਜਿੱਦਾਂ ਅਖਬਾਰਾਂ 'ਚ ਆ ਰਿਹਾ ਕਿਸੇ ਤਰ੍ਹਾਂ ਦੀ ਕੋਈ ਫੈਸਿਲਿਟੀ ਨਹੀਂ ਆ। ਬਾਅਦ 'ਚੋਂ ਐਂਟਰੀ ਨਹੀਂ ਦਿੱਤੀ ਆ ਜੀ, ਪਹਿਲਾਂ ਲਾਈਨ 'ਚ ਲੱਗੇ ਰਹੇ ਕਾਫੀ ਦੇਰ, ਬਾਅਦ 'ਚੋਂ ਭੀੜ ਭੀੜ ਅੰਦਰ ਵਾੜੀ ਗਏ, ਕੋਈ ਲਾਈਨ ਦਾ ਵੀ ਕੋਈ ਹਿਸਾਬ ਕਿਤਾਬ ਨਹੀਂ ਸੀ, ਕੋਈ ਹਾਲ ਨਹੀਂ ਆ ਜੀ। ਤਾਂ ਕੁੱਲ ਮਿਲਾ ਕੇ ਇਸ ਹਾਦਸੇ ਨੇ ਪ੍ਰਸ਼ਾਸਨ ਦੇ ਪ੍ਰਬੰਧਾਂ 'ਤੇ ਵੀ ਸਵਾਲ ਖੜ੍ਹੇ ਕਰ ਦਿੱਤੇ ਨੇ, ਜੋ ਇਹਨਾਂ ਨੌਜਵਾਨਾਂ ਦੀ ਜਾਨ 'ਤੇ ਵੀ ਭਾਰੀ ਪੈ ਸਕਦੇ ਸਨ। ਜਲੰਧਰ ਤੋਂ ਮਨਦੀਪ ਸਿੰਘ ਤੇ ਪੰਕਜ ਸ਼ਰਮਾ ਦੀ ਰਿਪੋਰਟ।